ਇਹ ਭੋਲੇਨਾਥ ਜੀ ਦੇ ਅਵਤਾਰ ਨੇ। ਜਦੋਂ ਬ੍ਰਹਮਾ ਜੀ ਨੂੰ ਹੰਕਾਰ ਹੋ ਗਿਆ ਸੀਗਾ ਆਪਣੇ ਤੇ ਉਹਨਾਂ ਦਾ ਥੋੜ੍ਹਾ ਜਿਹਾ ਹੰਕਾਰ ਤੋੜਨ ਵਾਸਤੇ ਬਟੁਕ ਭੈਰਵਨਾਥ ਜੀ ਦਾ ਅਵਤਾਰ ਹੋਇਆ ਸੀਗਾ। ਇਹ ਬਟੁਕ ਭੈਰਵਨਾਥ ਜੀ ਨੇ ਜਦੋਂ ਅਵਤਾਰ ਲਿੱਤਾ ਸੀ, ਉਸ ਤੋਂ ਬਾਅਦ ਜਦੋਂ ਇਹ ਯੁਵਾ ਅਵਸਥਾ 'ਚ ਹੋ ਗਏ ਸੀ, ਉਹਨੂੰ ਕਾਲ ਭੈਰਵ ਕਹਿ ਦਿੰਦੇ। ਉਹਨਾਂ ਨੇ ਆਪਣੀ ਚੀਚੀ ਉਂਗਲੀ ਨਾਲ ਬ੍ਰਹਮਾ ਜੀ ਦਾ ਪੰਜਵਾਂ ਮੁੱਖ ਮਰਦਨ ਕੀਤਾ ਸੀਗਾ। ਉਹਨਾਂ ਨੂੰ ਦੋਸ਼ ਵੀ ਲੱਗਿਆ ਸੀਗਾ ਫਿਰ, ਠੀਕ ਹੈ। ਦੋਸ਼ ਉਤਾਰਨ ਵਾਸਤੇ ਤੇ ਭੋਲੇਨਾਥ ਨੇ ਇਹਨਾਂ ਨੂੰ ਕਿਹਾ ਵੀ ਸੀਗਾ ਕਿ ਤੂੰ ਬ੍ਰਹਮ ਹੱਤਿਆ ਤੇ ਲੱਗ ਗਈ ਹੈ ਤੇ ਹੁਣ ਤੂੰ ਸਾਰੇ ਸ੍ਰਿਸ਼ਟੀ ਦਾ ਉਹ ਮੁੱਖ ਲੈ ਕੇ ਭ੍ਰਮਣ ਕਰੇਗਾ। ਫਿਰ ਉਹ ਜਾ ਕੇ ਕਾਸ਼ੀ ਦੇ ਵਿੱਚ ਜਾ ਕੇ ਉੱਥੇ ਮੁੱਖ ਆਪਣਾ ਗੰਗਾ 'ਚ ਗਿਰਿਆ, ਤਾਂ ਹੀ ਇਹਨਾਂ ਨੂੰ ਉੱਥੇ ਵਿਰਾਜਮਾਨ ਹੋਏ ਨੇ। ਮੇਨ ਜਿਹੜੇ ਕਾਲ ਭੈਰਵ ਹੈਗੇ ਆ, ਉਹ ਕਾਸ਼ੀ ਦੇ ਵਿਰਾਜਮਾਨ ਨੇ।